हेलो प्यारे विद्यार्थियों, की हाल चाल है। मैं एक बार फिर तुहाडे मिलण वास्ते आ गया हाँ, तुहाडे नाल गल्लां करन लई आ गया हाँ, तुहाडे कोल सवालां दे जवाब देण लई आ गया हाँ। मैं तुहाडे लई हर रोज़ एक नवीं वीडियो लैके आऊँगा, तुहानू हर रोज़ कुछ ना कुछ नवं दसण लई आऊँगा और नवं कुछ लैके आऊँगा। अज भी तुहाडे लई मैं कुछ ना कुछ नवं ही लैके आया। प्यारे विद्यार्थियों, मेरा जरा यूट्यूब चैनल द ग्रेट इंडियन जेके चुंबर लाइक शेयर ते सब्सक्राइब जरूर करना। सो प्यारे बच्चों, ध्यान ना सुनना, शुरू तो लैके एंड तक वीडियो जरूर देखा करो। सारे अध्यापक वीर बेनती है, जिन्हें मेरिया अध्यापक भैन हैं उन्होंने भी बेनती है कि इस वीडियो में शुरू तो लैके एंड तक जरूर देख के बच्चों के ग्रुपां जरूर शेयर करा, क्योंकि इस नाल किसी गरीब के बच्चे का भला हो जाए। समझ लो कि तुसी 100 पुन खट ले है। सो आओ प्यारे विद्यार्थियों, आओ अध्यापक साथियों, आप शुरू करिए नवा लैसन, नवी गल। आओ एक बार इस लैसन आप ध्यान दें। सो प्यारे विद्यार्थियों, ये 8वीं क्लास का लैसन है, पाठ है 7वां, भारत में ईस्ट इंडिया कंपनी की स्थापना। तुहानू मैं पहला भी यह पढ़ाया है। सो अज कोई नवा टॉपिक है, फिर दस दवा थोड़ा थोड़ा रिपीट जरूर करूँगा, मैं तुहानू कुछ नवी गल ऐड करूँगा कि तुहानू पता है भारत में सन 1600 के ईस्ट इंडिया कंपनी की स्थापना जी हुई सी कलकत्ते विच, जदों एडवेंचरस नामी ग्रुप ने आके इत्थे लैंड किया सी समुद्री जहाज राही। तो उहदा जिहड़ा राजा सी जहांगीर सी, उस तो कुछ पैसे वाले रियातां प्राप्त कर लिया सी। सो प्यारे विद्यार्थियों, आओ अज आपां कुछ नवीआं गल्लां करिए। कहिंदे आ कि प्रश्न नंबर 1 आ कि अंग्रेजी साम्राज्य का विस्तार किहड़े अंग्रेजी गवर्नर अधीन ज्यादा होया सी, किहड़े अंग्रेज गवर्नर सी जिन्हां दे अधीन उन्होंने भारत में आके अपने साम्राज्य का विस्तार बहुत ज्यादा किया। वो गवर्नर सी लॉर्ड वारन हेस्टिंग्स, लॉर्ड वेल्सली, लॉर्ड डलहौजी ते लॉर्ड हेस्टिंग्स। ये जिहड़े चार गवर्नर होए आ 1798 तो लैके 1857 तक, इन्हां दे अधीन जिहड़ा हैगा अंग्रेजी साम्राज्य दे विच बहुत विस्तार होया। मैं प्यारे बच्चों एक गल होर थोड़ी ऐड कर देवां, एक छोटा जिहा देश इंग्लैंड जिहनूं यूके भी कहा जाता, यूनाइटेड किंगडम जिसनूं ब्रिटिश भी कहा जाता है, जदों सन 1600 दे विच इत्थे भारत विच आए उदों उत्थे इंग्लैंड दी आबादी कोई लगभग 13.5 लाख के करीब सी, 13.5 लाख, तो भारत की आबादी उदों को 15 करोड़ के करीब सी जदों पाकिस्तान भी विच हुंदा सी। सो वह किन्ने दिमागी बंदे सी। सो ये जिहड़ी मैं गिनती दस रहा ये विकीपीडिया तो प्राप्त की है, गूगल तो प्राप्त की है, भी उदों इंग्लैंड की आबादी किन्नी सी ते भारत की आबादी किन्नी सी। देखो कि छोटे जिहे देश तो उठ के आए आ, हजारां मील सफर तय करके वो भारत पहुंचे ते भारत आके उन्होंने 200 साल तक साढ़े ते राज किया। सो कितना राज किया, किहड़े ढंग अपनाए, वह भी मैं तुहानूं अज दसूंगा। सो ये जिहड़े चार गवर्नर सी लॉर्ड वारन हेस्टिंग्स, लॉर्ड वेल्सली, लॉर्ड डलहौजी, लॉर्ड हेस्टिंग्स, इन्हां दे समें दौरान 1798 तो 1857 तक इन्हां ने अंग्रेजी साम्राज्य का विस्तार भारत में बहुत किया। किवें किया? अगला क्वेश्चन है जी, अंग्रेजी साम्राज्य का विस्तार किवें होया, किदां कर लिया विस्तार? वो चार जने, असी 15 करोड़ वासी भारत दे निवासी सी जिहड़े, वो चार पांच बंदे या 10 बंदे आए आ, उन्होंने आके भारत में अपना साम्राज्य कायम कर लिया। किवें कर लिया?
ਅਸੀਂ 15 ਕਰੋੜ ਲੋਕ ਉਹਦਾ ਨਾ ਕੁਛ ਵਿਗਾੜ ਹੀ ਸਕੇ। ਤੇ ਉਹ ਆ ਕੇ 4-5 ਬੰਦੇ ਆ ਕੇ ਉਹਨਾਂ ਨੇ ਭਾਰਤ ਉੱਤੇ ਰਾਜ ਕਰਨਾ ਸ਼ੁਰੂ ਕਰ ਦਿੱਤਾ। ਕਿੱਦਾਂ ਕੀਤਾ? ਉੱਤਰ ਕੀ ਹੈ ਜੀ? ਯੁੱਧ ਅਤੇ ਕੂਟਨੀਤੀ ਦੁਆਰਾ ਵਿਸਥਾਰ ਹੋਇਆ। ਯੁੱਧ ਕੀ ਆ? ਲੜਾਈਆਂ ਲੜੀਆਂ। ਲੜਾਈਆਂ ਕਿਹ ਲੜੀਆਂ ਭਾਈ? ਹੁਣ ਮੰਨ ਲਓ ਕਿ ਅਸੀਂ ਮੰਨ ਲੈਂਦੇ ਵੀ 50 ਬੰਦੇ ਵੀ ਇੰਗਲੈਂਡ ਤੋਂ ਆ ਗਏ, 50 ਬੰਦੇ ਆ ਕੇ ਉਹ 15 ਕਰੋੜ ਨਾਲ ਲੜ ਸਕਦੇ ਆ। ਤੁਸੀਂ ਆਪ ਸਿਆਣੇ ਹੋ ਬੱਚਿਓ ਕਿ ਉਹ ਜਿਹੜੇ 50 ਬੰਦੇ ਆ ਕੇ 15 ਕਰੋੜ ਬੰਦਿਆਂ ਨਾਲ ਲੜ ਸਕਦੇ ਆ? ਨਹੀਂ ਲੜ ਸਕਦੇ। ਪਰ ਉਹਨਾਂ ਨੇ ਕੂਟਨੀਤੀ ਕਿਹਨੂੰ ਬੋਲਦੇ ਆ? ਦੂਰ ਦੀ ਸੋਚ, ਇਸ ਦਿਮਾਗ ਦੇ ਨਾਲ, ਇਸ ਬ੍ਰੇਨ ਦੀ ਵਰਤੋਂ ਕਰਕੇ ਭਾਰਤ ਦੇ ਵਿੱਚ ਉਹਨਾਂ ਨੇ ਆਪਣਾ ਰਾਜ ਕਾਇਮ ਕੀਤਾ। ਕਿਵੇਂ ਕਾਇਮ ਕੀਤਾ? ਉਹਨਾਂ ਨੇ ਯੁੱਧ ਵੀ ਕੀਤੇ ਆ। ਯੁੱਧ ਉਹਨਾਂ ਨੇ ਨਹੀਂ ਕੀਤੇ ਹੈ, ਯੁੱਧ ਉਹਨਾਂ ਨੇ ਭਾਰਤ ਵਾਸੀਆਂ ਨੂੰ ਭਾਰਤ ਵਾਸੀਆਂ ਦੇ ਨਾਲ ਲੜਾਇਆ। ਸਾਡੇ ਭਾਰਤ ਵਾਲੇ ਭਾਰਤੀਆਂ ਦੇ ਨਾਲ ਲੜੇ ਆ ਅਤੇ ਉਹ ਅੱਗੇ ਵਧਦੇ ਗਏ। ਕਿਵੇਂ ਅੱਗੇ ਵਧਦੇ ਗਏ ਕਿ ਉਹਨਾਂ ਨੇ ਆ ਕੇ ਆਪਣੀ ਈਸਟ ਇੰਡੀਆ ਕੰਪਨੀ ਸਥਾਪਨਾ ਕੀਤੀ। ਹੌਲੀ ਹੌਲੀ ਉਹਨਾਂ ਨੇ ਵਪਾਰ ਕਰਨਾ ਸ਼ੁਰੂ ਕੀਤਾ। ਹੌਲੀ ਹੌਲੀ ਉਹਨਾਂ ਨੇ ਫੌਜ ਬਣਾਉਣੀ ਸ਼ੁਰੂ ਕਰ ਲਈ, ਭਾਰਤੀਆਂ ਨੂੰ ਆ ਕੇ ਭਰਤੀ ਕਰ ਲਿਆ ਆਪਣੇ ਕੰਮ ਦੇ ਵਿੱਚ। ਹੌਲੀ ਹੌਲੀ ਇੱਕ ਸੈਨਾ ਤਿਆਰ ਕਰ ਲਈ। ਹੌਲੀ ਹੌਲੀ ਉਹਨਾਂ ਨੇ ਲੜਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਹਨਾਂ ਨੇ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਇਲਾਕੇ 'ਤੇ ਕਬਜ਼ਾ ਕਰਕੇ ਅੱਗੇ ਵਧਦੇ ਗਏ। ਸੋ ਇਸ ਪ੍ਰਕਾਰ ਉਹਨਾਂ ਨੇ ਲੜਾਈਆਂ ਲੜੀਆਂ ਅਤੇ ਭਾਰਤੀਆਂ ਨੂੰ ਭਾਰਤੀਆਂ ਦੇ ਖਿਲਾਫ ਲੜ ਕੇ ਆਪਣਾ ਸਾਮਰਾਜ ਜਿਹੜਾ ਉਹ ਕਾਇਮ ਕੀਤਾ। ਸੋ ਕਿਵੇਂ ਕੀਤਾ? ਫਿਰ ਲੜਾਈਆਂ ਕੀਤੀਆਂ ਉਹਨਾਂ ਨੇ, ਆਪਣੇ ਦਿਮਾਗ ਦਾ ਇਸਤੇਮਾਲ ਕੀਤਾ। ਫਿਰ ਕੀ ਕੀਤਾ ਉਹਨਾਂ ਨੇ? ਜਦੋਂ ਉਹਨਾਂ ਨੇ ਹੌਲੀ ਹੌਲੀ ਅੱਗੇ ਵਧਦੇ ਗਏ, ਹੌਲੀ ਹੌਲੀ ਰਾਜਿਆਂ ਨੂੰ ਆਪਸ ਵਿੱਚ ਲੜਾਉਂਦੇ ਰਹੇ ਅਤੇ ਆਪਣਾ ਫਾਇਦਾ ਕਰਦੇ ਗਏ। ਫਿਰ ਕੀ ਹੋਇਆ? ਜਦੋਂ ਉਹਨਾਂ ਨੇ ਰਾਜਿਆਂ ਦੇ ਯੁੱਧ ਕੀਤੇ, ਲੜਾਈਆਂ ਲੜੀਆਂ ਅਤੇ ਰਾਜਿਆਂ ਨੂੰ ਹਰਾਇਆ, ਹਰਾਉਣ ਤੋਂ ਬਾਅਦ ਉਹਨਾਂ ਨੇ ਇੱਕ ਹੋਰ ਚਾਲ ਖੇਡੀ। ਉਹ ਕੀ ਸੀ? ਸਹਾਇਕ ਸੰਧੀ। ਸਹਾਇਕ ਸੰਧੀ ਕੀ ਆ ਪਿਆਰੇ ਬੱਚਿਓ? ਮੈਨੂੰ ਵੀ ਨਹੀਂ ਸੀ ਪਤਾ, ਮੈਂ ਵੀ ਪਹਿਲੀ ਤੋਂ ਲੈ ਕੇ ਬੀ ਏ ਕੀਤੀ ਆ, ਪਰ ਸਹਾਇਕ ਸੰਧੀ ਦਾ ਨਹੀਂ ਸੀ ਪਤਾ। ਸੋ ਪਤਾ ਤੁਹਾਨੂੰ ਵੀ ਨਹੀਂ ਹੈ, ਪਰ ਮੈਂ ਤੁਹਾਨੂੰ ਦੱਸ ਰਿਹਾ, ਧਿਆਨ ਨਾਲ ਸੁਣਿਓ। ਸਹਾਇਕ ਸੰਧੀ ਕੀ ਹੁੰਦੀ ਆ? ਸਹਾਇਕ ਸੰਧੀ ਕੀ ਹੈਗੀ ਆ? ਕਿਸੇ ਦੇ ਨਾਲ ਫੈਸਲਾ ਕਰ ਲੈਣਾ, ਕਿਸੇ ਦੀ ਸਹਾਇਤਾ ਕਰਕੇ ਫੈਸਲਾ ਕਰ ਲੈਣਾ ਅਤੇ ਮੈਂ ਤੈਨੂੰ ਆਹ ਸਹਾਇਤਾ ਦਿੰਦਾ ਅਤੇ ਉਹਦੇ ਬਦਲੇ ਮੈਂ ਤੇਰੇ ਤੋਂ ਕੁਛ ਗੱਲਾਂ ਜ਼ਰੂਰ ਮੰਗਵਾਉਣੀਆਂ ਅਤੇ ਤੂੰ ਮੈਨੂੰ ਉਹਨਾਂ ਗੱਲਾਂ ਦੇ ਵਿੱਚ ਹਾਂ ਪੱਖੀ ਹੁੰਗਾਰਾ ਦੇਣਾ, ਨਾ ਪੱਖੀ ਨਹੀਂ ਹੁੰਗਾਰਾ ਦੇਣਾ। ਜੇ ਮੈਂ ਤੇਰਾ ਭਲਾ ਕਰੂੰਗਾ ਤਾਂ ਤੂੰ ਮੇਰਾ ਗੁਲਾਮ ਬਣ ਕੇ ਰਹੇਗਾ। ਜਿਹਨੂੰ ਕਹਿੰਦੇ ਨਾ ਅਹਿਸਾਨ ਕਰਨਾ, ਕਹਿੰਦੇ ਨਾ ਵੀ ਇਹਨੇ ਵੀ ਇਹਨਾਂ ਮੇਰੇ 'ਤੇ ਅਹਿਸਾਨ ਕੀਤਾ ਆ ਅਤੇ ਇਸ ਕਰਕੇ ਮੈਂ ਇਹਦੇ ਥੱਲੇ ਦੱਬ ਕੇ ਰਹਿੰਦਾ। ਸੋ ਉਹਨਾਂ ਨੇ ਵੀ ਇੱਕ ਅਹਿਸਾਨ ਕੀਤਾ ਭਾਰਤੀ ਰਾਜਿਆਂ 'ਤੇ। ਕਿਸ ਤਰ੍ਹਾਂ ਕੀਤਾ? ਕਿ ਉਹਨਾਂ ਨੂੰ ਹਰਾ ਵੀ ਦਿੱਤਾ ਭਾਰਤੀ ਰਾਜਿਆਂ ਨੂੰ, ਅਤੇ ਅਹਿਸਾਨ ਵੀ ਕਰ ਦਿੱਤਾ ਵੀ ਤੁਹਾਨੂੰ ਅਸੀਂ ਹਰਾਇਆ ਪਰ ਅਸੀਂ ਤੁਹਾਨੂੰ ਫਿਰ ਤੁਹਾਡੇ ਇਲਾਕੇ ਵਾਪਸ ਦੇ ਰਹੇ ਹਾਂ। ਕਿਹੜੀਆਂ ਸ਼ਰਤਾਂ ਦੇ ਅਧੀਨ? ਆਜੋ ਮੈਂ ਤੁਹਾਨੂੰ ਦੱਸਦਾ। ਕਹਿੰਦੇ ਹੈਗੇ ਆ ਵੀ ਸਹਾਇਕ ਸੰਧੀ ਕੀ ਆ? ਕਹਿੰਦੇ ਲਾਰਡ ਵੈਲਜਲੀ ਨੇ ਅੰਗਰੇਜ਼ੀ ਸਾਮਰਾਜ ਦਾ ਵਿਸਥਾਰ ਕਰਨ ਲਈ ਸਹਾਇਕ ਸੰਧੀ ਪ੍ਰਣਾਲੀ ਹੈਦਰਾਬਾਦ ਦੇ ਨਿਜ਼ਾਮ ਅਤੇ ਅਵਧ ਦੇ ਨਵਾਬ ਅਤੇ ਹੋਰ ਰਿਆਸਤਾਂ ਦੇ ਨਾਲ ਸ਼ੁਰੂ ਕੀਤੀ। ਕਿੱਦਾਂ ਕੀਤੀ ਸ਼ੁਰੂ ਬਈ? ਕਹਿੰਦੇ ਜਦੋਂ ਬਕਸਰ ਦੀ ਲੜਾਈ ਹੋਈ ਆ, ਬਕਸਰ ਦੀ ਲੜਾਈ ਦੇ ਵਿੱਚ ਮੀਰ ਕਾਸਿਮ, ਸੁਜਾ ਉਦ ਦੌਲਾ ਅਤੇ ਸ਼ਾਹ ਆਲਮ ਦੂਜਾ ਜਿਹੜਾ ਸੀ, ਜਦੋਂ ਬਕਸਰ ਲੜਾਈ ਵਿੱਚ ਜਿਹੜਾ ਅੰਗਰੇਜ਼ੀ ਸ਼ਾਸਕ ਸੀ ਥਾਮਸ ਮੁਨਰੋ, ਉਸ ਨਾਲ ਲੜਾਈ ਹੋਈ ਅਤੇ ਉਹ ਜਿਹੜੇ ਸੀਗੇ ਮੀਰ ਕਾਸਿਮ ਅਤੇ ਸੁਜਾ ਉਦ ਦੌਲਾ ਜਿਹੜੇ ਹਾਰ ਗਏ ਅਤੇ ਜਿਹੜਾ ਸੀਗਾ ਸ਼ਾਹ ਆਲਮ ਸੀਗਾ ਉਹ ਮੈਦਾਨ ਛੱਡ ਕੇ ਭੱਜ ਗਿਆ। ਹਾਲਾਂਕਿ ਉਹ ਯੁੱਧ ਜਿੱਤ ਲਿਆ ਅੰਗਰੇਜ਼ਾਂ ਨੇ, ਪਰ ਉਹਨਾਂ ਨੇ ਇੱਕ ਚਾਲ ਖੇਡੀ ਵੀ ਅਸੀਂ ਐਡਾ ਵੱਡਾ ਰਾਜ ਸਾਂਭ ਨਹੀਂ ਸਕਦੇ, ਅਸੀਂ ਕਿਉਂ ਨਾ
ਕਹਿੰਦੇ ਹੁੰਦੇ ਆ ਦੂਜੇ ਤਰੀਕੇ ਨਾਲ ਅਸਿੱਧੇ ਤਰੀਕੇ ਨਾਲ ਰਾਜ ਕਰੀਏ ਤੇ। ਪਿਆਰੇ ਬੱਚਿਓ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਸੁਜਾ ਉਦੌਲਾ ਦੇ ਨਾਲ ਸੰਧੀ ਕਰ ਲਈ, ਸਲਾਹ ਕਰ ਲਈ ਵੀ ਭਾਈ ਰਾਜ ਤੂੰ ਕਰ। ਤੇ ਉਹ ਰਾਜ ਕਰਨ ਦੇ ਬਦਲੇ, ਅਵਧ ਦੇ ਉੱਤੇ ਰਾਜ ਕਰਨ ਦੇ ਬਦਲੇ ਤੂੰ ਸਾਨੂੰ ਸਾਲਾਨਾ 50 ਲੱਖ ਰੁਪਇਆ ਦੇਵੇਂਗਾ। ਤੇ ਦੂਸਰਾ ਸ਼ਾਹ ਆਲਮ ਨੂੰ 26 ਲੱਖ ਰੁਪਏ ਸਾਲਾਨਾ ਪੈਨਸ਼ਨ ਲਵਾਤੀ। ਸੋ ਪਿਆਰੇ ਬੱਚਿਓ, ਤੇ ਉਹ ਜਿਹੜਾ ਸੀਗਾ ਸੁਜਾ ਉਦੌਲਾ ਦੇ ਨਾਲ ਜਦੋਂ ਸੰਧੀ ਹੋਈ ਤੇ ਉਹਨਾਂ ਨੇ ਉਸਨੂੰ ਰਾਜ ਵੀ ਵਾਪਸ ਕਰ ਦਿੱਤਾ ਤੇ ਉਸ ਰਾਜ ਦੇ ਉੱਤੇ ਆਪਣਾ ਪੂਰਾ ਹੱਕ ਵੀ ਜਮਾ ਲਿਆ। ਰਾਜ ਸੁਜਾ ਉਦੌਲਾ ਕਰਦਾ ਸੀ ਤੇ ਸਾਰੇ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਸੀ ਉਹ ਅੰਗਰੇਜ਼ ਰੱਖਦੇ ਸੀ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਸਹਾਇਕ ਸੰਧੀ ਕਿ ਮੈਂ ਤੈਨੂੰ ਹਰਾ ਵੀ ਦਿੱਤਾ ਹੈ ਤੇ ਹਰਾ ਕੇ ਵੀ ਤੈਨੂੰ ਤੇਰਾ ਰਾਜ ਵਾਪਸ ਕਰ ਦਿੱਤਾ, ਪਰ ਰਾਜ ਵਾਪਸ ਕਰਨ ਵੱਲੇ ਤੈਨੂੰ ਕੋਈ ਸਾਡੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ। ਸ਼ਰਤਾਂ ਕੀ ਹੁੰਦੀਆਂ ਸੀਗੀਆਂ? ਪਹਿਲਾਂ ਤਾਂ ਸ਼ਰਤ ਇਹ ਹੁੰਦੀ ਸੀ ਕਿ ਉਹ ਜਿਸ ਰਾਜ ਨਾਲ ਸੰਧੀ ਕਰਦੇ ਸੀ ਉਹਨੇ ਇੱਕ ਵਚਨ ਦਿੰਦੇ ਸੀ ਕਿ ਅਸੀਂ ਤੇਰੇ ਰਾਜ ਦੀ ਰਾਖੀ ਬਾਹਰਲੇ ਹਮਲਿਆਂ ਤੋਂ ਕਰਾਂਗੇ, ਪਰ ਉਹਦੇ ਇਵਜ ਬਦਲੇ ਤੈਨੂੰ ਸਾਡੀਆਂ ਕੋਈ 4-5 ਸ਼ਰਤਾਂ ਬੰਨਣੀਆਂ ਪੈਣਗੀਆਂ। ਕਿਹੜੀਆਂ ਸੀ? ਨੰਬਰ 1, ਉਸ ਰਾਜ ਦੇ ਵਿਦੇਸ਼ੀ ਮਾਮਲਿਆਂ ਉੱਤੇ ਅੰਗਰੇਜ਼ੀ ਸਰਕਾਰ ਦਾ ਅਧਿਕਾਰ ਹੁੰਦਾ ਸੀ। ਵਿਦੇਸ਼ੀ ਮਾਮਲੇ ਕਿਹੜੇ ਹੁੰਦੇ ਵੀ? ਮੰਨ ਲਓ ਕਿਸੇ ਦੇਸ਼ ਦੇ ਨਾਲ ਗੱਲਬਾਤ ਕਰਨੀ ਆ ਸੀ, ਕਿਸੇ ਦੇਸ਼ ਦੇ ਨਾਲ ਕੋਈ ਚੀਜ਼ ਮੰਗਾਉਣੀ ਆ ਸੀ, ਅਸੀਂ ਉਹਨੂੰ ਚੀਜ਼ ਕੋਈ ਭੇਜਣੀ ਆ, ਉਹ ਅਸੀਂ ਆਪ ਨਹੀਂ ਕਰ ਸਕਦੇ ਸੀ, ਉਹ ਉਸ ਸਮੇਂ ਦਾ ਰਾਜਾ ਨਹੀਂ ਸੀ ਕਰ ਸਕਦਾ ਸੀ, ਜਿੰਨਾ ਚਿਰ ਉਹ ਜਿਹੜੇ ਅੰਗਰੇਜ਼ ਹੈ ਉਸਨੂੰ ਇਜਾਜ਼ਤ ਨਹੀਂ ਸੀ ਦਿੰਦੇ। ਜਦੋਂ ਉਹ ਇਜਾਜ਼ਤ ਦੇਣਗੇ ਫਿਰ ਹੀ ਉਹ ਰਾਜਾ ਵਿਦੇਸ਼ੀ ਮਾਮਲਿਆਂ ਉੱਤੇ ਗੱਲਬਾਤ ਕਰ ਸਕਦਾ ਸੀ ਜਾਂ ਕੋਈ ਬਾਹਰਲੇ ਦੇਸ਼ ਜਾ ਸਕਦਾ ਸੀ, ਉੱਥੇ ਜਾ ਕੇ ਕੁਛ ਲੈਣ ਦੇਣ ਕਰ ਸਕਦਾ ਸੀ, ਅੰਗਰੇਜ਼ੀ ਸਰਕਾਰ ਤੋਂ ਬਿਨਾਂ ਨਹੀਂ ਸੀ ਕਰ ਸਕਦਾ। ਉਹਦੀ ਇਜਾਜ਼ਤ ਲੈਣੀ ਬਹੁਤ ਜ਼ਰੂਰੀ ਸੀ। ਨੰਬਰ 2, ਉਸ ਰਾਜ ਦੇ ਸ਼ਾਸਕ ਨੂੰ ਆਪਣੇ ਰਾਜ ਵਿੱਚ ਇੱਕ ਬ੍ਰਿਟਿਸ਼ ਰੈਜੀਡੈਂਟ ਰੱਖਣਾ ਪੈਂਦਾ ਸੀ ਜਿਸ ਰਾਜ ਦੇ ਨਾਲ ਸੰਧੀ ਹੋਈ ਅੰਗਰੇਜ਼ਾਂ ਦੀ, ਜਿਹੜੇ ਅੰਗਰੇਜ਼ਾਂ ਨੇ ਉਸ ਰਾਜ ਨੂੰ ਵਚਨ ਦਿੱਤਾ ਕਿ ਅਸੀਂ ਤੇਰੇ ਬਾਹਰਲੇ ਦੇਸ਼ਾਂ ਦੇ ਹਮਲੇ ਤੋਂ ਰਾਖੀ ਕਰਾਂਗੇ, ਪਰ ਉਸਦੇ ਬਦਲੇ ਸਾਡਾ ਇੱਕ ਬ੍ਰਿਟਿਸ਼ ਰੈਜੀਡੈਂਟ ਤੈਨੂੰ ਰੱਖਣਾ ਪਊਗਾ। ਇੱਕ ਬੰਦਾ ਨਹੀਂ ਸੀ ਹੁੰਦਾ, ਉਸਦੇ ਨਾਲ ਹਜ਼ਾਰਾਂ ਹੀ ਬੰਦੇ ਹੁੰਦੇ ਸੀ ਜਿਹੜੇ ਕਿ ਉਸਦੇ ਰਾਜ ਵਿੱਚ ਰਹਿੰਦੇ ਸੀ, ਅਤੇ ਉਸ ਬ੍ਰਿਟਿਸ਼ ਰੈਜੀਡੈਂਟ ਦੇ ਜਿੰਨੇ ਬੰਦੇ ਸੀ ਜਿਹੜਾ ਅਫਸਰ ਸੀ ਉਹ ਜਿਹੜਾ ਰਾਜਾ ਸੀ ਉਹ ਉਹਨਾਂ ਨੂੰ ਤਨਖਾਹ ਵੀ ਦਿੰਦਾ ਸੀ, ਉਹਨਾਂ ਦੇ ਰਹਿਣ ਸਹਿਣ ਦਾ ਖਰਚਾ ਵੀ ਚੱਕਦਾ ਸੀ। ਅਤੇ ਫਿਰ ਕੀ ਹੁੰਦਾ ਸੀਗਾ ਵੀ ਉਹ ਜਿਹੜਾ ਰਾਜਾ ਸੀ ਆਰਥਿਕ ਤੌਰ 'ਤੇ ਕਮਜ਼ੋਰ ਹੋ ਜਾਂਦਾ ਸੀ। ਸੋ ਉਹ ਜ਼ਰੂਰੀ ਸੀਗਾ ਕਿਉਂਕਿ ਇਸ ਕਰਕੇ ਰੱਖਦੇ ਸੀ, ਅੰਗਰੇਜ਼ ਭੇਜਦੇ ਸੀ ਆਪਣਾ ਰੈਜੀਡੈਂਟ ਤਾਂ ਕਿ ਉਸ ਰਾਜ ਦੀਆਂ ਸਾਰੀਆਂ ਗੱਲਾਂ ਦਾ ਪਤਾ ਲੱਗ ਸਕੇ ਵੀ ਇਸ ਰਾਜ ਦੇ ਸ਼ਾਸਕ ਰਾਜ ਵਿੱਚ ਕਿਹੜੀਆਂ ਕਿਹੜੀਆਂ ਕਮਜ਼ੋਰੀਆਂ ਅਤੇ ਕਿੰਨਾ ਕੁ ਧਨ ਹੈ ਇਹਦੇ ਕੋਲ, ਕਿੰਨਾ ਕੁ ਸੋਨਾ ਹੈ ਅਤੇ ਕਿਸ ਪ੍ਰਕਾਰ ਰਾਜ ਚਲਾਉਂਦੇ ਆ, ਉਹ ਸਾਰੀ ਜਸੂਸੀ ਕਰਨ ਵਾਸਤੇ ਉਹਨਾਂ ਨੂੰ ਬ੍ਰਿਟਿਸ਼ ਰੈਜੀਡੈਂਟ ਰੱਖਣਾ ਪੈਂਦਾ ਜਿਹਦੇ ਵਿੱਚ ਹਜ਼ਾਰਾਂ ਹੀ ਬੰਦੇ ਹੁੰਦੇ ਸੀ। ਈਵਨ ਇੱਥੋਂ ਤੱਕ ਕਿ ਉਹਦੀ ਇੱਕ ਫੌਜ ਵੀ ਹੁੰਦੀ ਸੀ ਜਿਹੜੀ ਕਿ ਉਹਦੇ ਨਾਲ ਹੀ ਜਾਂਦੀ ਸੀ। ਸੋ ਜਿਹੜਾ ਸਾਰਾ ਖਰਚਾ ਸੀ ਉਸ ਰਾਜ ਦੇ ਸ਼ਾਸਕ ਨੂੰ ਚੱਕਣਾ ਪੈਂਦਾ ਸੀ। ਉਸ ਤੋਂ ਅੱਗੇ ਹੈ 3ਰਾ ਪੁਆਇੰਟ, ਆ ਉਸ ਰਾਜ ਦਾ ਸ਼ਾਸਕ ਕਿਸੇ ਵਿਦੇਸ਼ੀ ਸ਼ਕਤੀ ਨਾਲ ਕੋਈ ਸੰਬੰਧ ਨਹੀਂ ਰੱਖ ਸਕਦਾ ਜੀ। ਕਿ ਉਹ ਜਿਹੜਾ ਰਾਜਾ ਸੀ, ਮੰਨ ਲਓ ਕਿ ਮੈਂ ਕਿਸੇ ਦੂਸਰੇ ਦੇਸ਼ ਦੇ ਨਾਲ ਸੰਬੰਧ ਰੱਖਣੇ ਆ, ਭਾਈ ਜੇ ਮੈਨੂੰ ਲੋੜ ਪਈ ਤੂੰ ਮੇਰੀ ਮਦਦ ਕਰ ਦੇ, ਜੇ ਤੈਨੂੰ ਲੋੜ ਪਈ ਮੈਂ ਤੇਰੀ ਮਦਦ ਕਰ ਦੂੰਗਾ। ਪਰ ਨਹੀਂ, ਜਦੋਂ ਸਹਾਇਕ ਸੰਧੀ ਹੁੰਦੀ ਸੀ ਬਕਾਇਦਾ ਤੌਰ 'ਤੇ ਇੱਕ ਪ੍ਰਨੋਟ ਜਿਸ ਨੂੰ ਬੋਲਦੇ ਆ, ਚਾਹੇ ਤਾਮਰ ਪੱਤਰ ਹੋਵੇ ਚਾਹੇ ਕਾਗਜ਼ ਹੋਵੇ, ਉਸ 'ਤੇ ਲਿਖਿਆ ਜਾਂਦਾ ਸੀ ਕਿ ਆਹ ਸ਼ਰਤਾਂ ਜਿਹੜੀਆਂ ਹੈਗੀਆਂ ਇਹਦੇ ਨਾਲ ਇਨ ਬਿਨ ਇਹ ਲਾਗੂ ਕਰਨੀਆਂ ਪੈਣਗੀਆਂ, ਜੇ ਨਹੀਂ ਲਾਗੂ ਕਰੇਗਾ ਤਾਂ ਸੰਧੀ ਜਿਹੜੀ ਟੁੱਟ ਜਾਏਗੀ,
ਤੇ ਤੇਰੇ ਰਾਜ ਦੇ ਉੱਤੇ ਅਸੀਂ ਕਦੀ ਵੀ ਕਬਜ਼ਾ ਕਰ ਲਵਾਂਗੇ। ਸੋ ਜਦੋਂ ਇਸ ਤਰ੍ਹਾਂ ਲਿਖਿਆ ਹੁੰਦਾ ਸੀ ਤਾਂ ਉਹ ਰਾਜ ਦਾ ਸ਼ਾਸਕ ਕਿਸੇ ਵਿਦੇਸ਼ੀ ਨਾਲ ਕਿਸੇ ਹੋਰ ਦੇਸ਼ ਨਾਲ ਸੰਬੰਧ ਨਹੀਂ ਰੱਖ ਸਕਦਾ। ਸੋ ਉਹਨੂੰ ਇਜਾਜ਼ਤ ਲੈਣੀ ਪੈਂਦੀ ਸੀ ਅਤੇ ਅੰਗਰੇਜ਼ ਇਜਾਜ਼ਤ ਦਿੰਦੇ ਨਹੀਂ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਅਸੀਂ ਇਹਨੂੰ ਇਜਾਜ਼ਤ ਦੇ ਦਿੱਤੀ ਕਿਸੇ ਹੋਰ ਦੇਸ਼ ਦੇ ਨਾਲ ਤਾਂ ਉਸ ਦੇਸ਼ ਨੇ ਵੀ ਆ ਕੇ ਇਸ ਦੇਸ਼ ਵਿੱਚ ਬੈਠ ਜਾਣਾ ਅਤੇ ਸਾਡਾ ਰਾਜ ਕਾਇਮ ਨਹੀਂ ਹੋ ਸਕਦਾ। ਸੋ ਪਿਆਰੇ ਬੱਚਿਓ, ਅੰਗਰੇਜ਼ ਜਿਹੜੇ ਸੀ ਉਹ ਬੜੇ ਦਿਮਾਗੀ ਸੀਗੇ। ਇੱਕ ਮੁੱਠੀ ਭਰ ਅੰਗਰੇਜ਼ ਉਹਨਾਂ ਨੇ ਆ ਕੇ ਸਾਨੂੰ 15 ਕਰੋੜ ਲੋਕਾਂ ਨੂੰ ਦਬਾ ਲਿਆ। ਉਸ ਤੋਂ ਅਗਲਾ ਪੁਆਇੰਟ ਆ ਜੀ, ਉਹ ਰਾਜ ਅੰਗਰੇਜ਼ਾਂ ਦੀ ਆਗਿਆ ਲੈ ਬਿਨਾਂ ਕਿਸੇ ਹੋਰ ਦੇਸ਼ ਨਾਲ ਯੁੱਧ ਨਹੀਂ ਕਰ ਸਕਦਾ ਸੀ। ਆ ਚੌਥਾ ਪੁਆਇੰਟ ਦੇਖੋ ਪਿਆਰੇ ਬੱਚਿਓ, ਜਿਸ ਰਾਜ ਨਾਲ ਸੰਧੀ ਹੋਈ ਹੁੰਦੀ ਸੀ ਅੰਗਰੇਜ਼ਾਂ ਦੀ, ਉਹ ਰਾਜ ਅੰਗਰੇਜ਼ਾਂ ਦੀ ਆਗਿਆ ਲੈ ਬਿਨਾਂ ਕਿਸੇ ਦੇਸ਼ ਨਾਲ ਯੁੱਧ ਨਹੀਂ ਸੀ ਕਰ ਸਕਦਾ। ਅਤੇ ਮੰਨ ਲਓ ਵੀ ਉਹ ਰਾਜਾ ਚਾਹੁੰਦਾ ਕਿ ਮੈਂ ਆਪਣੇ ਰਾਜ ਦੀਆਂ ਸਰਹੱਦਾਂ ਨੂੰ ਹੋਰ ਵਧਾਵਾਂ, ਅੱਗੇ ਮੈਂ ਕਿਸੇ ਦੇਸ਼ 'ਤੇ ਹਮਲਾ ਕਰਕੇ ਉਸ ਦੇਸ਼ ਨੂੰ ਆਪਣੇ ਅਧੀਨ ਕਰਾਂ ਅਤੇ ਮੇਰਾ ਉੱਥੇ ਵੀ ਰਾਜ ਹੋਵੇ। ਮੰਨ ਲਓ ਤੁਸੀਂ ਹੋ ਜਾਂ ਮੈਂ ਹਾਂ, ਮੈਂ ਚਾਹੁੰਦਾ ਹਾਂ ਕਿ ਮੈਂ ਨਾਲ ਦੇ ਪਿੰਡ 'ਤੇ ਵੀ ਕਬਜ਼ਾ ਕਰ ਲਵਾਂ, ਉੱਥੋਂ ਅਗਲੇ ਪਿੰਡ 'ਤੇ ਵੀ ਕਬਜ਼ਾ ਕਰ ਲਵਾਂ, ਪਰ ਮੈਂ ਇੱਦਾਂ ਕਰ ਨਹੀਂ ਸਕਦਾ ਸੀ। ਉਹ ਰਾਜਾ ਇਸ ਤਰ੍ਹਾਂ ਕਰ ਨਹੀਂ ਸਕਦਾ ਕਿਉਂਕਿ ਉਹਨੇ ਸੰਧੀ ਕੀਤੀ ਹੋਈ ਸੀ ਅਤੇ ਉਹ ਸੰਧੀ ਦੀਆਂ ਸ਼ਰਤਾਂ ਵਿੱਚ ਲਿਖਿਆ ਹੁੰਦਾ ਸੀ ਕਿ ਅੰਗਰੇਜ਼ਾਂ ਦੀ ਇਜਾਜ਼ਤ ਤੋਂ ਬਿਨਾਂ ਤੂੰ ਕਿਸੇ ਦੇਸ਼ ਨਾਲ ਯੁੱਧ ਨਹੀਂ ਭਾਈ ਕਰ ਸਕਦਾ। ਸੋ ਪਿਆਰੇ ਬੱਚਿਓ, ਇਹ ਜਿਹੜੀ ਸਹਾਇਕ ਸੰਧੀ ਹੈ ਇਹ ਅੰਗਰੇਜ਼ਾਂ ਨੇ ਚਲਾਈ ਸੀ, ਹੋਰ ਵੀ ਬਹੁਤ ਸਾਰੀਆਂ ਰਿਆਸਤਾਂ ਦੇ ਨਾਲ ਉਹਨਾਂ ਸੰਧੀ ਕੀਤੀ ਅਤੇ ਜਿਹੜਾ ਵੀ ਰਾਜਾ ਉਹਨਾਂ ਦੀ ਸੰਧੀ ਦੇ ਉਲਟ ਜਾਂਦਾ ਸੀ ਅਤੇ ਉਹ ਜਿਹੜਾ ਬ੍ਰਿਟਿਸ਼ ਰੈਜੀਡੈਂਟ ਰੱਖਿਆ ਹੁੰਦਾ ਸੀ ਉਸ ਰਾਜ ਵਿੱਚ, ਉਹਦੀ ਆਪਣੀ ਫੌਜ ਹੁੰਦੀ ਸੀ ਅਤੇ ਉਹ ਉਸ ਰਾਜ ਦੇ ਉੱਤੇ ਕਬਜ਼ਾ ਕਰ ਲੈਂਦੇ ਸੀ, ਉਸ ਰਾਜ 'ਤੇ ਕਬਜ਼ਾ ਕਰ ਲੈਂਦੇ ਸੀ ਅਤੇ ਉਸਦਾ ਰਾਜ ਬ੍ਰਿਟਿਸ਼ ਰਾਜ ਦੇ ਵਿੱਚ ਮਿਲਾ ਲਿਆ ਜਾਂਦਾ ਸੀ। ਕਈ ਢੰਗਾਂ ਨਾਲ ਬਣਾਇਆ, ਲੈਪਸ ਦੀ ਨੀਤੀ ਦੁਆਰਾ ਬਣਾਇਆ। ਤੁਹਾਨੂੰ ਮੈਂ ਲੈਪਸ ਨੀਤੀ ਪਹਿਲਾਂ ਹੀ ਪੜ੍ਹਾਈ ਆ, ਹੁਣ ਵੀ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਲੈਪਸ ਨੀਤੀ ਲਾਰਡ ਡਲਹੌਜ਼ੀ ਨੇ ਸ਼ੁਰੂ ਕੀਤੀ ਸੀ ਕਿ ਜਿਸ ਰਾਜੇ ਦੀ ਆਪਣੀ ਕੋਈ ਸੰਤਾਨ ਨਹੀਂ ਸੀ ਹੁੰਦੀ ਉਹ ਰਾਜਾ ਜਦੋਂ ਮਰ ਜਾਂਦਾ ਸੀ ਜਾਂ ਉਹ ਕੋਈ ਪੁੱਤਰ ਜਾਂ ਧੀ ਗੋਦ ਲੈਣਾ ਚਾਹੁੰਦਾ ਸੀ ਤਾਂ ਉਸਨੂੰ ਇਜਾਜ਼ਤ ਨਹੀਂ ਸੀ, ਜਦੋਂ ਮਰ ਜਾਂਦਾ ਸੀ ਤਾਂ ਉਸਦਾ ਸਾਰਾ ਸਾਮਰਾਜ ਅੰਗਰੇਜ਼ੀ ਸਾਮਰਾਜ ਵਿੱਚ ਮਿਲਾ ਲਿਆ ਜਾਂਦਾ ਸੀ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਸਹਾਇਕ ਸੰਧੀ ਜਿਸ ਦੇ ਨਾਲ ਉਹਨਾਂ ਨੇ ਬਹੁਤ ਸਾਰੇ ਰਾਜਿਆਂ ਦੇ ਰਾਜ ਖੋਲ੍ਹੇ ਅਤੇ ਉਹਨਾਂ ਉੱਤੇ ਆਪਣਾ ਰਾਜ ਕਰਨਾ ਸ਼ੁਰੂ ਕਰ ਦਿੱਤਾ। ਸੋ ਪਿਆਰੇ ਬੱਚਿਓ, ਮੈਂ ਤੁਹਾਨੂੰ ਇਕੱਲੀ ਇਕੱਲੀ ਗੱਲ ਸਮਝਾਉਂਦਾ ਹਾਂ, ਇਕੱਲਾ ਇਕੱਲਾ ਅੱਖਰ ਸਮਝਾਉਂਦਾ, ਬਹੁਤ ਵਧੀਆ ਵਧੀਆ ਮੈਂ ਤੁਹਾਨੂੰ ਗੱਲਾਂ ਦੱਸ ਦਿੰਦਾ, ਵਿੱਚ ਦੱਸਦਾ ਵੀ ਹੈ। ਅਤੇ ਦੇਖੋ ਉਸ ਸਮੇਂ ਸੰਨ 1600 ਦੇ ਵਿੱਚ 13.5 ਲੱਖ ਦੀ ਆਬਾਦੀ ਸੀ ਇੰਗਲੈਂਡ ਦੀ ਅਤੇ ਸਾਡੇ ਭਾਰਤ ਦੀ ਆਬਾਦੀ 15.5 ਕਰੋੜ ਦੇ ਕਰੀਬ ਸੀ ਅਤੇ ਉਹਨਾਂ ਨੇ 50 ਬੰਦੇ ਭੇਜੇ ਔਰ 50 ਬੰਦਿਆਂ ਨੇ ਆ ਕੇ ਇਹੋ ਜਿਹੀ ਖੇਡ ਖੇਡੀ ਕਿ ਸਾਡੇ ਭਾਰਤ ਦੇ ਉੱਤੇ ਕਬਜ਼ਾ ਕਰ ਲਿਆ ਅਤੇ 200 ਸਾਲ ਰਾਜ ਕੀਤਾ ਅਤੇ ਅਖੀਰ 15 ਅਗਸਤ 1947 ਨੂੰ ਸਾਡਾ ਭਾਰਤ ਲੰਬੇ ਸੰਘਰਸ਼ ਦੇ ਬਾਅਦ ਆਜ਼ਾਦ ਹੋਇਆ। ਕਈ ਲੱਖਾਂ ਕੁਰਬਾਨੀਆਂ ਦਿੱਤੀਆਂ ਭਾਰਤੀਆਂ ਨੇ, ਫਿਰ ਜਾ ਕੇ ਸਾਡਾ ਭਾਰਤ ਆਜ਼ਾਦ ਹੋਇਆ। ਸੋ ਪਿਆਰੇ ਬੱਚਿਓ, ਇਹ ਤੁਹਾਡਾ ਲੈਸਨ ਹੈ ਸਹਾਇਕ ਸੰਧੀ ਕੀ ਹੈ। ਇਹ ਤੁਹਾਨੂੰ 9ਵੀਂ 10ਵੀਂ 11ਵੀਂ 12ਵੀਂ ਇਹ ਤੁਹਾਨੂੰ ਹਰ ਬਾਰ ਪੇਪਰ ਦੇ ਵਿੱਚ ਇਹ ਕੁਐਸਚਨ ਆਉਂਦਾ, ਤੁਸੀਂ ਲਿਖ ਸਕਦੇ ਹੋ। ਬੜਾ ਸੌਖਾ, ਬੜੇ ਸੌਖੇ ਢੰਗ ਨਾਲ ਤੁਹਾਨੂੰ ਸਮਝਾਇਆ ਹੈ। ਸੋ ਜੇ ਤੁਸੀਂ ਧਿਆਨ ਦਿਓਗੇ, ਧਿਆਨ ਨਾਲ ਸੁਣੋਗੇ ਮੇਰੀ ਗੱਲ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤਦ ਹੀ ਤੁਸੀਂ ਇਸ ਨੂੰ ਪੜ੍ਹੋਗੇ। ਸੋ ਪਿਆਰੇ ਬੱਚਿਓ, ਧਿਆਨ ਦੇਣਾ ਹੈ। ਦਾ ਕੰਪਨੀ ਆਫ ਗੁੱਡ ਪੀਪਲ ਇਜ਼ ਦਾ ਡਾਇਟ ਆਫ ਅਵਰ ਬ੍ਰੇਨ। ਇੱਕ ਵਾਰ ਫਿਰ ਧਿਆਨ ਨਾਲ ਸੁਣ ਲਓ ਪਿਆਰੇ ਬੱਚਿਓ, ਦਾ ਕੰਪਨੀ ਆਫ ਗੁੱਡ ਪੀਪਲ ਇਜ਼ ਦਾ ਡਾਇਟ ਆਫ ਬ੍ਰੇਨ। ਕਿ ਚੰਗੇ ਇਨਸਾਨਾਂ ਦੀ ਸੰਗਤ ਜਿਹੜੀ ਹੈਗੀ ਆ ਉਹ ਤੁਹਾਡੇ ਦਿਮਾਗ ਦੀ ਸ਼ਕਤੀ ਬਹੁਤ ਹੁੰਦੀ ਹੈ, ਜੇ ਮਾੜਿਆਂ ਨੇ ਬਹਿਣਾ ਤਾਂ ਤੁਸੀਂ ਮਾੜੇ ਬਣ ਜਾਓਗੇ। ਸੋ ਪਿਆਰੇ ਬੱਚਿਓ, ਮੈਂ ਤੁਹਾਨੂੰ ਚੰਗੇ ਬਣਾਉਣਾ, ਚੰਗੀਆਂ ਗੱਲਾਂ ਲੈ ਕੇ ਆਓ, ਚੰਗੀਆਂ ਗੱਲਾਂ ਸੁਣਿਆ ਕਰੋ, ਅਧਿਆਪਕ ਵੀ ਸੁਣਨ
क्योंकि बहुते अध्यापकों भी नहीं पता इन्हों गलों बारे जिड़िया मैं दस दिना है। सो प्यारे बच्चे बहुत अध्यापक आ लगभग 98% अध्यापक जिन्होंने सब गल याद रहे, को 2% अध्यापक आ जिन्होंने नहीं है। सो प्यारे बच्चे जरूर अपने अध्यापकों को पुछया करो, सिख्या करो, सीख के याद करके सुनाया करो, सुनाओगे याद करोगे तो फाइनल पेपर चंगे नंबर आएंगे, चंगे नंबर आएंगे तो एक ना एक दिन बीबे बच्चे बन के बड़े बड़े अफसर बन जाओगे। जो बड़े अफसर बन जाओगे अपने माता पिता का नाम रोशन करोगे, अपने पिंड का नाम रोशन करोगे, अपने शहर का नाम रोशन करोगे। सो प्यारे बच्चों इन्हां गल्लां वल ध्यान देना, आओ कुछ चंगीआं गल्लां, खाना खाने तो पहले अपने हाथ जरूर धोवो, खाना खाने तो बाद भी हाथ धोने हैं। सो सवेरे जल्दी उठ्या करो, उठ के पढ़िया करो, अपने माता पिता नूं प्रणाम करिया करो, अपने दादी बाबे का सत्कार करिया करो। करोना वायरस है, घर तो बहुत घट बाहर निकलो, लोड़ होवे तां ही निकलो। जो अध्यापक तुहानूं कम दिंदे आ वो जरूर करिया करो, जूम क्लासा जरूर लगाया करो। सो इन्ना कहिंदा होया तुहाडा अपना जतिंदर कुमार, पढ़ाउंदे समय बोलदे समय किसी वेले कोई अक्खर वध घट मूंह निकल जाता, खिमला जाचकां। अगे तो फिर कल फिर एक नवी सवेर, एक नवी वीडियो, नवीं गल्लां, नवा टॉपिक लैके तुहाडे कोल फिर हाजिर होवांगा। तद तक अपने जतिंदर कुमार चुंबल नूं इजाजत दिओ। जय गुरुदेव, धन गुरुदेव, वाहिगुरु जी का खालसा, वाहिगुरु जी की फतेह।